It's been 30 years since the events of 1984 took place in the Punjab in South Asia, and emotions still run high, even here in the diaspora in places like London. The events of 1984 have actually become polarizing events within the Sikh community. Rightly or wrongly, some people believe that the events of the invasion that took place in June were justified, and that somehow the events of November should be something that we can move forward from today in 2014. But the reality is very, very different, and it all begins with knowing what actually took place. In this series of short interviews, we examine different elements relating to the events of 1984. In this first episode, we asked author and historian Ajmer Singh to explain what he thinks the cause of it was and how long it had been building up for. ਦੇਖੋ ਜਿਹੜਾ ਇਹ ਇਸ ਤਰ੍ਹਾਂ ਦਾ ਵਰਤਾਰਾ ਵਾਪਰਿਆ ਜਿਸ ਤਰ੍ਹਾਂ ਦਾ ਜਿੱਥੇ ਜਾ ਕੇ ਇਹਨੂੰ ਕਹਿ ਲਓ ਕਿ ਕਲਮੀਨੇਟ ਹੋਇਆ, ਕਲਮੀਨੇਟ ਵੀ ਨਹੀਂ ਕਹਿ ਸਕਦੇ ਅਸੀਂ ਕਿਉਂਕਿ ਉੱਥੇ ਜਾ ਕੇ ਖਤਮ ਨਹੀਂ ਹੋਇਆ ਇਹ ਕਿਤੇ ਵੀ, ਨਾ ਨਵੰਬਰ 'ਚ ਨਾ ਜੂਨ 'ਚ, ਅਤੇ ਸਟਿਲ ਕੰਟੀਨਿਊ ਕਰ ਰਿਹਾ ਅਜੇ ਤੱਕ। ਪਰ ਇਹਦੀਆਂ ਜੇ ਅਸੀਂ ਲੱਭਣਾ ਹੋਵੇ ਜੈਨਸਿਸ ਵੀ ਕਦੋਂ ਸ਼ੁਰੂ ਹੋਇਆ ਅਤੇ ਕਿਸ ਕਿਸ ਫੇਜ਼ਸ ਵਿੱਚੋਂ ਲੰਘਿਆ, ਉਹ ਮੈਂ ਜਿਹੜੀ ਪਹਿਲੀ ਕਿਤਾਬ ਆ ਆਪਣੀ 20ਵੀਂ ਸਦੀ ਦੀ ਸਿੱਖ ਰਾਜਨੀਤੀ, ਉਹਦੇ 'ਚ ਕੁਛ ਹੱਦ ਤੱਕ ਇਹਨੂੰ ਇਸ ਤਰ੍ਹਾਂ ਦੇਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਇੱਕ ਗੱਲ ਤਾਂ ਇਹ ਹੈ ਕਿ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹਨ ਵੱਡੀਆਂ, ਉਹ ਡਜ਼ ਨਾਟ ਰਿਜ਼ਲਟ ਡਾਇਰੈਕਟਲੀ, ਸੋ ਇਟ ਸ਼ੁੱਡ ਬੀ ਸੀਨ ਐਜ਼ ਏ ਪ੍ਰੋਗਰੈਸ਼ਨ ਆਫ ਐਕਸ਼ਨਸ। ਉਹ ਕਿਤੇ ਸ਼ੁਰੂਆਤ ਹੁੰਦੀ ਹੈ ਅਤੇ ਉਹ ਡਿਫਰੈਂਟ ਫੇਜ਼ਸ ਦੇ ਵਿੱਚੋਂ ਨਿਕਲਦਾ। ਸੋ ਮੈਂ ਇਹਨੂੰ ਇਸ ਤਰ੍ਹਾਂ ਦੇਖਦਾ ਕਿ ਜਿਹੜੀ ਸਿੱਖ ਧਰਮ ਦੀ ਅੱਜ ਉੱਥੇ ਜੋ ਬੈਠਾ ਸਾਡਾ ਮੈਜੋਰਿਟੀ ਵਰਗ ਹੈ, ਹਿੰਦੂ ਵਰਗ, ਉਹਦਾ ਜੋ ਰਵੱਈਆ ਸਿੱਖ ਧਰਮ ਪ੍ਰਤੀ ਸਾਨੂੰ ਉਹ ਸਮਝਣ ਦੀ ਲੋੜ ਆ, ਉੱਥੋਂ ਇਹ ਐਕਸਪਲੇਨ ਹੋਊ। ਸੋ ਉਹਦੇ 'ਚ ਮੈਂ ਜਿਸ ਤਰ੍ਹਾਂ ਦੇਖਦਾ ਕਿ ਫਰਾਮ ਦੀ ਵੈਰੀ ਬਿਗਨਿੰਗ ਜਦੋਂ ਦਾ ਸਿੱਖ ਧਰਮ ਹੋਂਦ ਵਿੱਚ ਆਇਆ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਲੈ ਕੇ, ਜਿਹੜਾ ਅੱਪਰ ਕਾਸਟ ਹਿੰਦੂ ਹੈ, ਦੇ ਟੁੱਕ ਨਾਟ ਇਟ ਕਾਈਂਡਲੀ, ਕਿਉਂਕਿ ਉਹਨਾਂ ਦੇ ਜਿਹੜੇ ਆਪਦੇ ਵੈਸਟਡ ਇੰਟਰਸਟ ਸੀ ਉਹਨਾਂ ਨੂੰ ਸੱਟ ਵੱਜਦੀ ਸੀ। ਇਸ ਕਰਕੇ ਉਹਨਾਂ ਨੇ ਉਸ ਵੇਲੇ ਤੋਂ ਇਹਦੀ ਵਿਰੋਧਤਾ ਸ਼ੁਰੂ ਕੀਤੀ ਹੈ। ਹੁਣ ਇਹ ਵਿਰੋਧਤਾ ਹੈ ਕਿ ਉਹ ਕਿਸ ਕਿਸ ਫੋਰਮ ਦੇ ਵਿੱਚ ਕਰਦੇ ਨੇ। ਉਸ ਮੌਕੇ ਉਹਨਾਂ ਕੋਲ ਪੋਲੀਟੀਕਲ ਪਾਵਰ ਨਹੀਂ ਸੀ। ਉਸ ਮੌਕੇ ਪੋਲੀਟੀਕਲ ਪਾਵਰ ਜਿਹੜੀ ਸੀ ਉਹ ਮੁਗਲਾਂ ਕੋਲ ਸੀ। ਸੋ ਇਹ ਕੀ ਕਰ ਸਕਦੇ ਸੀ? ਇਹ ਕੰਪਲੇਂਟ ਹੀ ਕਰ ਸਕਦੇ ਸੀ। ਅਤੇ ਉਹ ਸਾਰਾ ਪੀੜ ਗੁਰੂ ਕਾਲ ਦੇ ਵਿੱਚ ਇਹ ਹੈ ਵੀ ਜਦੋਂ ਹਿੰਦੂ ਲਗਾਤਾਰ ਕੰਪਲੇਂਟ ਕਰ ਰਿਹਾ ਮੁਗਲ ਬਾਦਸ਼ਾਹਾਂ ਕੋਲ ਕਿ ਇਹਨਾਂ 'ਤੇ ਪਹਿਲਾਂ ਗੁਰੂ ਨਾਨਕ ਦੇਵ ਦੇ ਖਿਲਾਫ ਵੀ ਹੋਈ, ਪਹਿਲੇ ਸੁਲਤਾਨ ਨੇ ਕਹਿੰਦੇ ਆ ਸੁਲਤਾਨ ਦੇ ਕੋਲ ਦਿੱਲੀ ਦੇ ਇੱਕ ਖੱਤਰੀ ਨੇ ਕਿ ਜੋ ਕੁਛ ਇਹ ਪ੍ਰੀਚ ਕਰ ਰਿਹਾ ਸਾਡੇ ਦੋਹਾਂ ਵਾਸਤੇ ਖਤਰਾ ਹੈ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਅੰਗਦ ਦੇਵ ਜੀ ਦੇ ਖਿਲਾਫ ਵੀ, ਅਮਰਦਾਸ ਦੇ ਖਿਲਾਫ ਵੀ, ਅਤੇ ਗੁਰੂ ਅਰਜਨ ਸਾਹਿਬ ਦੇ ਖਿਲਾਫ ਵੀ, ਅਤੇ ਪਹਾੜੀ ਰਾਜਿਆਂ ਤੱਕ ਇਹ ਇੱਕ ਪੂਰੀ ਲੜੀ ਬਣਦੀ ਹੈ। ਸੋ ਇਹ ਅਪੋਜੀਸ਼ਨ ਤਾਂ ਉਦੋਂ ਸ਼ੁਰੂ ਹੋ ਗਈ ਦੈਟ ਵੇ, ਅਤੇ ਇਹ ਸਾਰੇ ਇਤਿਹਾਸ 'ਚ ਚੱਲਦੀ ਰਹੀ ਹੈ। ਹੁਣ ਗੱਲ ਫਰਕ ਕਿੱਥੇ ਪਈ? ਜਦੋਂ ਇਹਨਾਂ ਦੇ ਹੱਥ 'ਚ ਪੋਲੀਟੀਕਲ ਪਾਵਰ ਆਈ। ਸੋ ਜਿਹੜੀ ਪਹਿਲਾ ਵਿਰੋਧ ਹੈ ਮੈਂ ਜਿਸ ਤਰ੍ਹਾਂ ਨੂੰ ਦੇਖਦਾ, ਉਹ ਹੈਗਾ ਇੱਕ ਜਿਵੇਂ ਵੀ ਦੇ ਹੈ ਪ੍ਰੈਜੂਡਿਸਿਸ, ਰਿਲੀਜੀਅਸ ਪ੍ਰੈਜੂਡਿਸਿਸ, ਜਿਵੇਂ ਇੱਕ ਧਰਮ ਦਾ ਦੂਜੇ ਪ੍ਰਤੀ ਹੁੰਦਾ ਹੈ। ਸੋ ਉਹ ਇੱਕ ਟਰਡੀਸ਼ਨਲ ਕਿਸਮ ਦਾ ਵਿਰੋਧ ਹੈ ਜਿਹਦੇ ਵਿੱਚ ਕੋਈ ਬਹੁਤ ਵੱਡੀ ਪਲਾਨ ਅਤੇ ਔਰਗੇਨਾਈਜੇਸ਼ਨ ਨਹੀਂ, ਜ਼ਿਆਦਾ ਇੰਟਿਊਸ਼ਨ ਅਤੇ ਸਪੌਂਟੇਨੀਟੀ, ਕਿ ਜਦੋਂ ਕੋਈ ਕਿਤੇ ਗੱਲ ਲੱਗੀ ਤਾਂ ਉਹਦੇ 'ਚ ਉਹਨਾਂ ਨੇ ਉਸ ਤਰ੍ਹਾਂ ਰਿਐਕਟ ਕੀਤਾ। ਪਰ ਜਦੋਂ ਰਿਲੀਜੀਅਸ ਪ੍ਰੈਜੂਡਿਸ ਇੱਕ ਪੋਲੀਟੀਕਲ ਆਈਡੀਆਲੋਜੀ ਦਾ ਫਾਰਮ ਅਖਤਿਆਰ ਕਰ ਜਾਂਦਾ ਹੈ, ਫਿਰ ਉਹਦੀ ਹੋਰ ਡਿਮੈਂਸ਼ਨ ਬਣ ਜਾਂਦੀ ਹੈ। ਸੋ ਮੈਂ ਇਹ ਦੇਖਦਾ ਕਿ 1947 ਤੋਂ ਬਾਅਦ ਜਦੋਂ ਪੋਲੀਟੀਕਲ ਪਾਵਰ ਹਿੰਦੂ ਦੇ ਹੱਥ 'ਚ ਆਈ, ਤਾਂ ਜਿਹੜਾ ਉਹਦਾ ਸਿੱਖ ਧਰਮ ਦੇ ਖਿਲਾਫ ਇੱਕ ਰਿਲੀਜੀਅਸ ਪ੍ਰੈਜੂਡਿਸ ਸੀ, ਉਹ ਇੱਕ ਪੋਲੀਟੀਕਲ ਆਈਡੀਆਲੋਜੀ ਦੀ ਫਾਰਮ ਦੇ ਵਿੱਚ ਸਾਹਮਣੇ ਆਇਆ ਕਿ ਉਹਨਾਂ ਨੇ ਜੋ ਟਾਸਕ ਰੱਖਿਆ ਸਾਹਮਣੇ, ਏਜੰਡਾ ਸੀ ਉਹਨਾਂ ਦਾ ਕਿ ਸਿੰਗਲ ਇੰਡੀਅਨ ਨੇਸ਼ਨ ਬਿਲਡ ਕਰਨ ਦਾ, ਉਸ ਦੇ ਵਿੱਚੋਂ ਜਿਹੜੇ ਡਿਫਰੈਂਸਿਸ ਹੈ, ਕਲਚਰਲ ਡਿਫਰੈਂਸਿਸ, ਉਹਨਾਂ ਨੂੰ ਉਹ ਖ਼ਤਮ ਕਰਨਾ ਚਾਹੁੰਦੇ ਨੇ। ਅਤੇ ਸਭ ਤੋਂ ਉੱਭਰਵਾਂ ਜਿਹੜਾ ਕਿਉਂਕਿ ਸਿੱਖਾਂ ਦਾ ਇੱਕ ਅਸਰਸ਼ਨ ਵੀ ਸੀ ਆਪਣੀ ਡਿਸਟਿੰਕਟਿਵਨੈਸ ਬਾਰੇ ਕਿ ਅਸੀਂ ਇੱਕ ਸੁਤੰਤਰ ਧਰਮ ਹਾਂ ਅਤੇ ਸਾਡੀ ਇੱਕ ਵੱਖਰੀ ਪਹਿਚਾਣ ਹੈ, ਨਿਆਰਾਪਣ ਜਿਹਨੂੰ ਕਹਿੰਦੇ ਆ। ਨਿਆਰੇਪਣ 'ਤੇ ਸਿੱਖਾਂ ਨੂੰ ਮਾਣ ਵੀ ਹੈ ਅਤੇ ਬਾਰ-ਬਾਰ ਇਹਦਾ ਉਹ ਦਾਅਵਾ ਵੀ ਕਰਦੇ ਨੇ, ਅਸਰਟ ਵੀ ਕਰਦੇ ਨੇ। ਇਹ ਤੋਂ ਉਹਨਾਂ ਨੂੰ ਕਿਤੇ ਭੈ ਆਉਂਦਾ ਹੈ ਕਿ ਜੋ ਉਹਨਾਂ ਦਾ ਸਾਰਾ ਉਹ ਪ੍ਰੋਜੈਕਟ ਹੈ, ਜੋ ਏਜੰਡਾ ਹੈ, ਜੋ ਹਾਸਲ ਕਰਨਾ ਚਾਹੁੰਦੇ ਨੇ, ਜੇ ਸਿੱਖ ਵਾਰ-ਵਾਰ ਇਹ ਗੱਲ ਇਸ ਤਰ੍ਹਾਂ ਲਿਆ ਰਹੇ ਨੇ ਤਾਂ ਉਹਦੇ ਵਿੱਚ ਵਾਰ-ਵਾਰ ਰੁਕਾਵਟ ਖੜੀ ਹੁੰਦੀ ਹੈ। ਸੋ ਇਹ ਮੇਰੇ ਹਿਸਾਬ ਨਾਲ ਅਸਲ ਗੱਲ ਤਾਂ ਇਹ ਹੈ ਕਿ ਉਹ ਇਸ ਗੱਲ ਨੂੰ ਸਦਾ ਵਾਸਤੇ ਖ਼ਤਮ ਕਰਨਾ ਚਾਹੁੰਦੇ ਸੀ ਕਿ ਸਿੱਖ ਇਹ ਦਾਅਵਾ ਕਰਨਾ ਛੱਡ ਜਾਣ ਅਤੇ ਉਹ ਆਪਦੇ ਆਪ ਨੂੰ ਅਸਿਮੀਲੇਟ ਕਰ ਲੈਣ
ਜਿਵੇਂ ਬਾਕੀ ਸਾਰੀਆਂ ਹੋਰ ਨੈਸ਼ਨੈਲਿਟੀਜ਼ ਕਰ ਰਹੀਆਂ ਕਿ ਉਹ ਥੋੜ੍ਹੀ ਬਹੁਤੀ ਆਪਦੀ ਸਬਆਰਡੀਨੇਟ ਪੋਜੀਸ਼ਨ 'ਚ ਰਹਿ ਕੇ ਡਿਸਟਿੰਕਟਿਵਨੈਸ ਵੀ ਕਹੀ ਜਾਂਦੇ ਆ, ਜਿਵੇਂ ਬੰਗਾਲੀ ਹੈ ਜਾਂ ਕੇਰਲਾ ਵਾਲੇ ਹੈ ਜਾਂ ਹੋਰ ਨੇ, ਉਹ ਕੁਛ ਆਪਦੀਆਂ ਡਿਸਟਿੰਕਟਿਵ ਜਿਹੜੀਆਂ ਗੱਲਾਂ ਨੇ, ਆਪਣੀਆਂ ਜਿਹੜੀਆਂ ਪਰੰਪਰਾਵਾਂ ਹੈ, ਉਹ ਰੱਖਦੇ ਨੇ, ਪਰ ਓਵਰਆਲ ਉਹਨਾਂ ਨੇ ਜਿਹੜੀ ਇੰਡੀਅਨ ਨੇਸ਼ਨ ਦਾ ਉਹ ਕਬੂਲ ਕਰ ਲਿਆ। ਸਿੱਖ ਇਸ ਗੱਲ ਨੂੰ ਕਬੂਲ ਕਰਨ ਨੂੰ ਤਿਆਰ ਨਹੀਂ ਸੀ, ਕਿਉਂਕਿ ਜਿਹੜਾ ਸੋਵਰੈਂਟੀ ਦੀ ਗੱਲ ਹੈ ਉਹ ਉਹਨਾਂ ਨੂੰ ਬਾਰ-ਬਾਰ ਉਹਨੂੰ ਲੱਗ ਰਿਹਾ ਸੀ ਕਿ ਜਿਹੜੀ ਸਾਰੀ ਗੁਰੂ ਸਾਹਿਬ ਨੇ ਜੋ ਪਾਤਸ਼ਾਹੀ ਦਾ ਜਾਂ ਸੋਵਰੈਂਟੀ ਦਾ ਇੱਕ ਸੰਕਲਪ ਦਿੱਤਾ, ਅਤੇ ਜਿਹੜਾ ਦਰਬਾਰ ਸਾਹਿਬ ਹੈ ਇਟ ਇਜ਼ ਏ ਸਿੰਬਲ ਆਫ ਸੋਵਰੈਨਿਟੀ, ਮਤਲਬ ਇਹ ਨਿਸ਼ਾਨਾ ਕਿਉਂ ਬਣਿਆ? ਤੋ ਇਹ ਤਾਂ ਚਲੋ ਇੱਕ ਗੱਲ ਬਣ ਗਈ ਨਾ ਕਿ ਉੱਥੇ ਹਥਿਆਰ ਲੈ ਗਏ ਸੀ, ਜੇ ਹੋ ਗਿਆ ਸੀ, ਉਹ ਹੋ ਗਿਆ ਸੀ। ਐਕਚੁਅਲੀ ਇਹ ਹੈ ਕਿ ਜਦੋਂ ਸਿੱਖ ਉਹਨੂੰ ਸਿੰਬਲ ਆਫ ਸੋਵਰੈਨਟੀ ਦੇਖੋ ਤਾਂ ਜਿਹੜਾ ਦੇਸ਼ ਦਾ ਰੂਲਰ ਹੈ ਉੱਥੇ, ਉਦੋਂ ਉਹਦਾ ਉੱਤੇ ਹਮਲਾ ਹੋਣਾ ਹੀ ਹੋਣਾ ਜਾਂ ਉਹਨੂੰ ਗੁੱਸਾ ਚੜ੍ਹਨਾ ਹੀ ਚੜ੍ਹਨਾ ਹੈ। ਜੇ ਉਹਨੂੰ ਇੱਕ ਸਿਰਫ ਸੈਂਟਰ ਆਫ ਵਰਸ਼ਿਪ ਜਿਵੇਂ ਬਾਕੀ ਧਰਮਾਂ ਦਾ ਵੀ ਤੁਸੀਂ ਨੂੰ ਇੱਕ ਪੂਜਾ ਅਤੇ ਸ਼ਰਧਾ ਦਾ ਕੇਂਦਰ ਬਣਾ ਲਓ, ਜਾਓ ਮੱਥਾ ਟੇਕੋ, ਅਤੇ ਪਰ ਉਹ ਤੋਂ ਕੋਈ ਇਸ ਤਰ੍ਹਾਂ ਦੀ ਇੰਸਪੀਰੇਸ਼ਨ ਨਾ ਲਓ ਵੀ ਤੁਹਾਡੇ ਅੰਦਰ ਇੱਕ ਸੋਬਰਨ ਨੇਸ਼ਨ ਦਾ ਉਹ ਸੈਂਟੀਮੈਂਟ ਉਹ ਪ੍ਰਫੁੱਲਤ ਹੋਵੇ। ਸੋ ਇਹ ਮੈਂ ਦੇਖਦਾ ਕਿ ਜਿਹੜਾ ਇਹ ਗੱਲ ਹੈ ਨਾ, ਜਦੋਂ ਇੱਕ ਪੋਲੀਟੀਕਲ ਆਈਡੀਆਲੋਜੀ ਬਣਿਆ ਇਹਦੇ ਵਿੱਚ ਮੈਨੂੰ ਇਹ ਲੱਗਦਾ, ਜਦੋਂ ਮੈਂ ਸਾਰੀਆਂ ਡਿਵੈਲਪਮੈਂਟਸ ਦੇਖਦਾ, 1982 ਦਾ ਜਿਹੜਾ ਏਸ਼ੀਅਨ ਗੇਮਸ ਦਿੱਲੀ 'ਚ ਹੋਈਆਂ, ਉੱਥੇ ਜਿਵੇਂ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਜਿਸ ਤਰ੍ਹਾਂ ਸਿੱਖਾਂ 'ਤੇ ਅਟੈਕ ਕੀਤਾ ਗਿਆ, ਸੋ ਦੈਟ ਵਾਜ਼ ਦੀ ਸੈਂਟਰਲ ਟਰਨਿੰਗ ਪੁਆਇੰਟ। ਇਹ ਪਹਿਲੀ ਵਾਰ ਹੋਇਆ ਜਦੋਂ ਪਲੈਨਡ ਵੇ ਨਾਲ ਸਿੱਖਾਂ ਨੂੰ ਦੇ ਖਿਲਾਫ ਇੱਕ ਪੋਲੀਟੀਕਲ ਫੋਰਸ ਪੈਦਾ ਹੋਈ, ਇਕੱਲੀ ਰਿਲੀਜੀਅਸ ਨਹੀਂ, ਕਿਉਂਕਿ ਜੇ ਇਹ ਵਿਰੋਧ ਰਿਲੀਜੀਅਸ ਖੇਤਰ 'ਚ ਰਹਿੰਦਾ ਤਾਂ ਜਿਹੜੇ ਸੈਕੂਲਰਿਸਟ ਹਿੱਸੇ ਆ ਜਾਂ ਜਿਹੜੇ ਲੈਫਟਿਸਟ ਹੈ ਉਹ ਉਹਦੇ ਨਾਲ ਕੋਲੈਬੋਰੇਟ ਨਹੀਂ ਸੀ ਕਰ ਸਕਦੇ। ਨਹੀਂ ਕੀਤਾ ਉਹਨਾਂ ਨੇ, ਆਰੀਆ ਸਮਾਜ ਨਾਲ ਉਸ ਮੌਕੇ 'ਤੇ ਨਹੀਂ ਕੀਤਾ, ਜਦੋਂ ਆਰੀਆ ਸਮਾਜ ਆਊਟ ਆਫ ਰਿਲੀਜੀਅਸ ਪ੍ਰੈਜੂਡਿਸ ਵਿਰੋਧ ਕਰ ਰਹੀ ਸੀ ਸਾਰੇ ਪੀੜ ਦੇ ਵਿੱਚ ਸਿੰਘ ਸਭਾ ਲਹਿਰ ਦਾ, ਅਤੇ ਉਸ ਮੌਕੇ ਦੇ ਉੱਤੇ ਉਹਨਾਂ ਨੇ ਵਿਰੋਧ ਨਹੀਂ ਕੀਤਾ। ਹੁਣ ਜੇ ਅੱਜ ਉਹਨਾਂ ਨੇ ਜਿਹੜੀ ਸਟੇਟ ਹੈ ਜਿਹੜੀ ਆਪਦੇ ਆਪ ਨੂੰ ਸੈਕੂਲਰਿਸਟ ਕਹਿੰਦੀ ਹੈ, ਅਤੇ ਜਿਹੜੇ ਲੈਫਟਿਸਟ ਫੋਰਸਿਸ ਹਨ ਅਤੇ ਜਿਨ੍ਹਾਂ ਦਾ ਦੈਟ ਵੇ ਧਰਮ ਨਾਲ ਕੋਈ ਸੰਬੰਧ ਨਹੀਂ, ਜੇ ਉਹ ਵੀ ਉਹਨਾਂ ਦੇ ਨਾਲ ਕੋਲੈਬੋਰੇਟ ਕਰ ਗਏ, ਜੁਆਇਨ ਕਰ ਗਿਆ ਉਹਨਾਂ ਨੂੰ, ਤਾਂ ਜਿਹਦਾ ਮਤਲਬ ਹੈ ਅੱਜ ਮਸਲਾ ਦੈਟ ਵੇ ਰਿਲੀਜੀਅਸ ਨਹੀਂ ਉਹਨਾਂ ਵਾਸਤੇ। ਸੋ ਇਹ ਉਹਨਾਂ ਨੇ ਸਿੱਖ ਦੀ ਡੈਫੀਨੇਸ਼ਨ ਵੀ ਅੱਜ ਉਹਨਾਂ ਦੇ ਵਾਸਤੇ ਰਿਲੀਜੀਅਸ ਨਹੀਂ ਰਹਿ ਗਈ। ਜਦੋਂ ਸਿੱਖ ਨੂੰ ਡੇਂਜਰ ਫਾਰ ਕੰਟਰੀ, ਇੱਕ ਦੇਸ਼ ਦੇ ਵਾਸਤੇ ਖਤਰਾ ਦੇਖਣ ਲੱਗ ਗਏ, ਕਿਉਂਕਿ ਸਿੰਘ ਸਭਾ ਲਹਿਰ ਵੇਲੇ ਜਿਹੜਾ ਹਿੰਦੂ ਵਿਰੋਧ ਕਰਦਾ ਸੀ, ਜਦੋਂ ਇਹ ਕਹਿੰਦਾ ਸੀ ਕਿ ਸਾਡਾ ਪਾਰਟ ਨਾ, ਉਹਨੂੰ ਦੇਸ਼ ਦੇ ਵਾਸਤੇ ਖਤਰਾ ਨਹੀਂ ਸੀ ਸਮਝਦੇ, ਆਪਦੇ ਧਰਮ ਵਾਸਤੇ ਇੱਕ ਖਤਰਾ ਸਮਝਦੇ ਸੀ। ਸੋ ਹੁਣ ਉਹ ਦੇਸ਼ ਦੀ ਤਾਕਤ ਉਹਨਾਂ ਦੇ ਹੱਥ 'ਚ ਹੈ, ਉਹ ਪੋਲੀਟੀਕਲ ਪਾਵਰ ਨੂੰ ਉਹ ਕੰਸੋਲੀਡੇਟ ਕਰਨਾ ਚਾਹੁੰਦੇ ਨੇ, ਅਤੇ ਜਦੋਂ ਸਿੱਖਾਂ ਨੂੰ ਇਸ ਤਰ੍ਹਾਂ ਪੋਰਟਰੇ ਕਰਤਾ ਕਿ ਇਹ ਇੱਕ ਖਤਰਾ ਹਨ ਦੇਸ਼ ਦੀ ਏਕਤਾ ਅਤੇ ਅਖੰਡਤਾ ਵਾਸਤੇ, ਸੋ ਮੇਰਾ ਖਿਆਲ ਹੈ ਕਿ ਇਹ ਜਿਹੜੀ ਟਰਾਂਸਫਰਮੇਸ਼ਨ ਹੋਈ ਇਹਨੂੰ ਅੰਡਰਸਟੈਂਡ ਕਰਨਾ ਚਾਹੀਦਾ, ਅਤੇ ਜਿਹੜਾ ਇਹ 84 ਦਾ ਸਾਰਾ ਹੈਗਾ ਦਰਬਾਰ ਸਾਹਿਬ 'ਤੇ ਹਮਲਾ, ਇਹਨੂੰ ਨਿਰੋਲ ਕਿਸੇ ਵਿਅਕਤੀ ਨਾਲ ਜੋੜ ਕੇ ਦੇਖਣ ਦੀ ਬਜਾਏ, ਸੋ ਇਟ ਸ਼ੁੱਡ ਬੀ ਸੀਨ ਐਜ ਏ ਰਿਸਪੌਂਸ ਆਫ ਐਕਸ਼ਨ ਆਫ ਨੇਸ਼ਨ ਸਟੇਟ। So, in earnest, the events of 1984 cannot be described as merely an overnight escalation. They were not the conclusion of a few years of strife between the Punjab and the government, nor, as is sometimes depicted by Sikhs themselves, was it the conclusion to a series of events that were instigated 6 years earlier in 1978. In fact, we have to go to a time before the creation itself of India in 1947.